डेली पोस्ट पंजाबी देखने वाले तमाम दर्शकों का स्वागत। मैं हरमीत अमन नाभा। अज असीं तुहानूं दिखावांगे मुख्यमंत्री पंजाब कैप्टन अमरिंदर सिंह दे जिले की फैक्टरी आ, जिथों कि लगभग 1400 दे लगभग जिहड़े गरीब परिवार ने इस रुजगार दे नाल इस फैक्टरी दे विच जुड़े हुए ने, जो कि अपने घरां दा गुजारा चलाउंदे ने। इस फैक्टरी की हिम्मत यह आ कि 81 साल तो लगातार फैक्टरी जिहड़ी नाभा दे विच चलती आ रही आ, जिथों कि लखां परिवार इस दे नाल जुड़े हुए ने। पर हुण कि पिछले कुछ महीनों तो हिंदुस्तान लीवर लिमिटेड ने इस नूं अपने हैंडओवर कर लिया, जिथों कि एक तुहानूं एक होर जानकारी भी दे दिए, अपने लिए हर कोई मरदा, किसे लिए मरदा कोई कोई, जिथों कि एक वड्डी कहावत आ इस फैक्टरी नाल जुड़ी हुई आ, जिथों कि इस फैक्टरी दे 1400 वर्कर हर साल अपनी चोण करते ने, नुमाइंदे चुनते ने 9, जिथों कि जिन्हां दे विच प्रधान सैकटरी जनरल सैकटरी चुने जाते हैं, वह 9 जिहड़े व्यक्ति ने नुमाइंदे ने 1400-1500 व्यक्तियों के, वो 14 महीनों तो लगातार 1400 बंदे संघर्ष जिहड़ा लड़ते आ रहे हैं। उन्होंने 14 महीनों तो तनखा नहीं मिली, जिथों कि पिछले कुछ महीनों के महामारी लैके देश के दे काफ़ी हाहाकार मची थी, काफ़ी जिहड़े प्रोजेक्ट दे जां फैक्ट्रियां तियां सरकारां वल्लों हदायतां जारी कीतियां गईयां सीयां कि गरीब लोकां दी कोई तनखा ना रोकी जावे। इस फैक्टरी वल्लों सब तो वड्डी नलैकी है जिहड़ी सामने आई है इस मैनेजमेंट वल्लों, इत्थों दे वर्करां वल्लों लॉकडाउन दौरान कम करवाया गया पर उन्हां नूं तनखाहां नहीं दित्तियां गईयां। असीं गल्लबात भी करांगे जो इत्थे दे नुमाइंदे ने 1400 वर्करां दे लई लड़ाई लड़ते आ रहे 14 महीनों तो, उन्होंने असं गलबात करा कि मसला क्यों फैक्टरी हूँ बंद किया, कि मैनेजमेंट वालों तुहाडियां मंगा क्यों नहीं मनिया गई। सर जी, सब तो वड्डी गल है कि जिहड़ा ये कंपनी का 3 साल का समझौता होंदा, 3 साल का जो समझौता होंदा वो पिछले काफ़ी चेरा तो वो तो वध 5 महीने 4 महीने 6 महीने निबड़ जाता, परंतु इस बार इन्हां नूं पता नहीं की गल है, इन्हां ने निबेड़न की कदे कोशिश नहीं की। काफ़ी मीटिंगां कीतियां इन्हां ने, मीटिंगां होईयां, अज तक इन्हां ने मैनेजमेंट ने सानू यह नहीं दस्या कि थोड़ा की पैकेज इनक्रीज करांगे, कामियां दी तनखाह विच किन्ना वाधा किया जाऊगा, जबकि ये अपनियां मंगां मूहरे रख देंदे है कि असी आउटसोर्स ठेकेदारी सिस्टम होर वधाउणी है, घट कामे तो वध कम लैणा, असी ऑटोमेशन लानी है, असी ऑटोमेशन दे नाल हैगे आ, अज दी जिहड़ा समा है वो ऑटोमेशन दा है, परंतु ये नहीं है कि ऑटोमेशन लगाण तो बाद तुसी कामें दा घाण करो, जिथे 2 कामें कम करना करनगे उत्थे तुसी 1 काम तो कम कराओ। इन्हां ने काफ़ी इहो जिहा कम अंदर किया कि जिथे 5 कामें करते कम करते सीगे ऑटोमेशन लगाई, 5 कामिया दे जगह ते उत्थे 4 कामें जिथे जरूरत है उत्थे 2 कामें दिते इन्होंने, कामे दे वर्कलोड बढ़ाता, वधाउण तो बाद कामे दा शोषण लग गए करन, कम दा क्वांटिटी वधाती इन्होंने, प्रोडक्शन वधाती, उत्तों कामिया नूं मानसिक तौर ते परेशान भी किया, परेशान किया जा रहा। लॉकडाउन के दौरान किन्ना क वर्करां तों कम लिया गया, तनखाहां दित्तियां गईयां ने जां नहीं दित्तियां गईयां? सर जिहड़ा लॉकडाउन दौरान इन्हां नूं परमिशन मिली सी 50% चलाउण दी, परंतु सरकार दीआं हदायतां मुताबक कि ज़्यादातर जिहड़े लोग ने अपने घरां विच रहण तां कि महामारी तों बचाया जा सके, परंतु फिर भी साडी कंपनी दे काफ़ी कम अपनी सेहत की परवाह ना करते हुए, महामारी की परवाह ना करते हुए इत्थे ड्यूटी आए, 25-30% इन्हें कम करवाया और प्रोडक्शन वधाई काफ़ी इन्होंने, जदों वो काम ते आए है, जदों सरकार ने एक लैटर देता कि किसी भी काम की तनखाह ना रोकी जाए, चाहे वो आवे चाहे ना आवे, जिहड़ा आवे उन्हें तो कुछ फालतू देना चाहिए, इन्हें दिता भी 250 रुपया, परंतु वो ना मात्र सीगा, इन्नी बीमारी दे विच अपने 10-15 किलोमीटर तो चल के आना, ना परवाह करनी, प्रशासन ने भी कईयां दे परचे भी दर्ज किए भी तुसी क्यों घर तों बाहर निकल रहे हैं,
ਪਰੰਤੂ ਫਿਰ ਵੀ ਇਹਨਾਂ ਨੇ ਤਨਖਾਹ ਕੱਟ ਲਈ। ਤਨਖਾਹ ਕੱਟਣ ਤੋਂ ਬਾਅਦ ਜਦੋਂ ਯੂਨੀਅਨ ਨੇ ਸੰਪਰਕ ਕੀਤਾ HR ਮੈਨੇਜਰ ਨਾਲ, ਉਹਨਾਂ ਦਾ ਇੱਕੋ ਜਵਾਬ ਸੀਗਾ ਮਨਪ੍ਰੀਤ ਸੋਢੀ ਦਾ, ਕਹਿੰਦੇ ਵੀ ਜਿੱਥੇ ਮਰਜ਼ੀ ਭੱਜ ਲਓ, ਅਸੀਂ ਤਨਖਾਹ ਨਹੀਂ ਦੇਣੀ। ਅਸੀਂ ਉਹਨਾਂ ਨੂੰ ਕਿਹਾ ਵੀ ਉਹ ਕੰਪਨੀ 'ਚ ਤਨਖਾਹ ਪਾਤੀ, ਉਸ ਕੰਪਨੀ ਨਾਲ ਤਨਖਾਹ ਪਾਤੀ, ਕਹਿੰਦੀ ਉਹ ਕੰਪਨੀ ਦਾ ਕੰਮ ਉਹਨਾਂ ਨਾਲ ਸਹੀ, ਸਾਡੀ ਕੰਪਨੀ ਦਾ ਸਾਡੇ ਨਾਲ ਸਹੀ। ਕੀ ਡਿਮਾਂਡ ਕੀ ਹੈ ਜੀ ਹੁਣ ਤੁਹਾਡੀ? ਕਿੱਥੇ ਕੋਈ ਕਿਸੇ ਤਾਰ ਬੈਠੇ ਹੋ? ਤੁਹਾਡੇ ਘਰਾਂ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ? ਸਾਡੇ ਉਸਦੇ ਭਰੋਸੇ ਹੈ, ਉਹ ਰੋਟੀ ਫੁਲਕੇ ਦੇਈ ਜਾਂਦਾ, ਬੱਚੇ ਦਾ ਪਾਲਾ ਪੋਸ਼ਣ ਹੋਈ ਜਾਂਦਾ। ਬਿਲਕੁਲ ਹੋਈ ਜਾਂਦਾ, ਬਾਬੇ ਨਾਨਕ 'ਤੇ ਭਰੋਸਾ। ਇਹ ਗਰੀਬ ਲੋਕ ਨੇ ਜੋ ਦਿਨ ਰਾਤ ਮਿਹਨਤ ਕਰਦੇ ਨੇ। ਇਸ ਫੈਕਟਰੀ ਦੇ ਵਿੱਚ 3 ਤੋਂ 4 ਸ਼ਿਫਟਾਂ ਚੱਲਦੀਆਂ ਨੇ। ਅਸੀਂ ਹੋਰ ਵੀ ਗੱਲਬਾਤ ਕਰਾਂਗੇ। ਕੀ ਮਾਮਲਾ ਤੁਸੀਂ 14 ਮਹੀਨਿਆਂ ਤੋਂ ਲਗਾਤਾਰ? ਸਰੂਪ ਜੋ ਸਾਡੀ ਯੂਨੀਅਨ ਦਾ ਮੈਂਬਰ ਆ, ਉਹਦੇ 'ਤੇ ਝੂਠੇ ਦੋਸ਼ ਲਾ ਕੇ ਮੈਨੇਜਮੈਂਟ ਨੇ ਧੱਕੇ ਨਾਲ ਵੀ ਐਗਰੀਮੈਂਟ ਨੂੰ ਖਰਾਬ ਕਰਿਆ ਜਾਵੇ, ਵੀ ਯੂਨੀਅਨ 'ਤੇ ਪ੍ਰੈਸ਼ਰ ਬਣ ਜਾਂਦਾ ਅਤੇ ਵੀ ਇਹਨੂੰ ਸਸਪੈਂਡ ਕਰਤਾ। ਅਸੀਂ ਉਹਦੇ ਰੋਸ ਵਜੋਂ ਅਸੀਂ ਕਿਹਾ ਵੀ ਅਸੀਂ ਬਾਕੀ ਦੇ ਵਰਕਰਾਂ ਦਾ ਜਾਂ ਕੰਪਨੀ ਦਾ ਨੁਕਸਾਨ ਨਹੀਂ ਕਰਨਾ ਹੈਗਾ, ਵੀ ਕੰਪਨੀ ਬੰਦ ਕਰਕੇ ਅਸੀਂ ਸਾਰੀ ਜ਼ਿੰਮੇਵਾਰੀ ਆਪਦੇ 'ਤੇ ਲੈ ਲਈ, ਵੀ ਜਦੋਂ ਇਹਨੂੰ ਕੰਪਨੀ ਡਿਊਟੀ ਲਊਗੀ ਇਹਦੇ ਨਾਲ ਹੀ ਜਾਵਾਂਗੇ। ਜਦੋਂ ਸਾਡੇ ਨਾਲ ਖੜਿਆ ਬੰਦਾ, ਅਸੀਂ ਇਹਦੇ ਨਾਲ ਖੜੇ ਸੀ। ਇਸ ਕਰਕੇ ਅਸੀਂ ਕਿਹਾ ਵੀ ਕਿਸੇ ਵੀ ਤਰ੍ਹਾਂ ਦਾ ਕੰਪਨੀ ਦਾ ਕੋਈ ਨੁਕਸਾਨ ਨਹੀਂ ਕਰਨਾ, ਕੋਈ ਆਪਾਂ ਨੇ ਉਰੇ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਨਹੀਂ ਘਟਾਉਣੀ। ਇਸ ਕੰਪਨੀ ਦਾ ਜਿਹੜਾ ਵੀ ਮੁਲਾਜ਼ਮ ਆ, ਲੰਬੇ ਸਮੇਂ ਤੋਂ ਪਿਛਲੇ 60-70 ਸਾਲ ਤੋਂ ਇੰਨੀ ਮਿਹਨਤ ਕਰਦੇ ਨੇ, ਇਹਦੇ ਪੈਸੇ ਦੇ ਨਾਲ ਇੱਕ ਰਾਜਾ ਮੁੰਦਰੀ ਪਲਾਂਟ ਬਣਾ ਲਿਆ ਅਤੇ ਇੱਕ ਆਪਾਂ ਸੋਨੀਪਤ ਆ, ਇਹ ਉਰੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਪਲਾਂਟ ਸੀਗਾ ਨਾਭੇ ਦਾ। ਇਹਦੀ ਆਮਦਨ ਦੇ ਨਾਲ 2 ਪਲਾਂਟ ਹੋਰ ਬਣ ਗਏ ਹਰੇਕ ਸਾਲ। ਕਿਸੇ ਸਾਲ ਉਰੋਂ 1000 ਰੁਪਈਏ ਦਾ ਪ੍ਰੋਫਿਟ ਹੁੰਦਾ, ਕਦੇ 900 ਕਰੋੜ ਦਾ, ਅਤੇ ਇੰਨਾ ਪ੍ਰੋਫਿਟ ਹੁੰਦਾ। ਪਰ ਜਦੋਂ ਵੀ ਵਰਕਰਾਂ ਨੂੰ ਐਗਰੀਮੈਂਟ ਆਉਂਦਾ, ਜਦੋਂ ਵੀ ਕੁਛ ਦੇਣ ਦੀ ਆਉਂਦੀ ਆ ਵਾਰੀ, ਉਦੋਂ ਇਹਨਾਂ ਦਾ ਇਹੀ ਹਾਲਾਤ ਹੁੰਦੇ ਨੇ। ਹਰੇਕ ਵਾਰ ਇਹ ਰੋਣ ਲੱਗ ਜਾਂਦੇ ਨੇ ਆਪਦੇ ਲਈ, ਇਹਨਾਂ ਕੋਲ ਇਨਕਰੀਜ਼ ਕਰਨ ਲਈ ਕਰੋੜਾਂ ਰੁਪਈਆ ਆਪਦੀਆਂ ਤਨਖਾਹਾਂ ਲੱਖਾਂ ਦੇ ਹਿਸਾਬ ਨਾਲ ਵਧਾ ਲੈਂਦੇ ਨੇ, ਉਦੋਂ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ, ਆਪਦਾ ਆਪੇ ਵੰਡ ਲੈਂਦੇ ਨੇ ਜਿੰਨਾ ਵੀ ਇਹਨਾਂ ਕੋਲ ਪ੍ਰੋਡਕਸ਼ਨ ਬਾਉਂਸ ਹੁੰਦਾ। ਇਸ ਤੋਂ ਇਲਾਵਾ ਜਿਹੜੇ ਵਰਕਰ ਨੇ ਹੁਣ ਘਰ ਬੈਠੇ ਨੇ, ਫੈਕਟਰੀ ਬੰਦ ਹੋ ਰਹੀ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਅਗਲਾ ਐਕਸ਼ਨ ਕੀ ਹੋਊਗਾ? ਅਗਲਾ ਐਕਸ਼ਨ ਤਾਂ ਸਰ ਆਇਆ, ਇਹਨਾਂ ਨੇ ਲੋਕਡਾਊਨ ਟਾਈਮ ਤਨਖਾਹ ਕੱਟ ਲਈ ਵਰਕਰ। ਜਦੋਂ ਅਗਲਾ ਕਹਿੰਦਾ ਵੀ ਅਸੀਂ ਕੰਮ 'ਤੇ ਜਿੱਥੇ ਅਸੀਂ ਜਾਣਾ ਸੀਗਾ, ਉਹ ਤਾਂ ਸਰਕਾਰ ਦੀਆਂ ਹਦਾਇਤਾਂ ਸੀਗੀਆਂ ਵੀ ਘਰੋਂ ਨਹੀਂ ਨਿਕਲਣਾ ਕਿਸੇ ਨੇ ਵੀ, DC ਸਾਹਿਬ ਦੀਆਂ, ਪ੍ਰਧਾਨ ਮੰਤਰੀ ਸਾਹਿਬ ਦੀਆਂ, ਮੁੱਖ ਮੰਤਰੀ ਸਾਹਿਬ ਦੀਆਂ, ਉਹ ਘਰ ਰਹੇ ਵਿਚਾਰ, ਫਿਰ ਵੀ ਬਹੁਤ ਬੰਦੇ ਆਏ। ਪਰ ਜਦੋਂ ਉਹਨਾਂ ਦੇ ਖਾਣ ਲਈ ਉਹਨਾਂ ਦੇ ਬੱਚਿਆਂ ਨੂੰ ਅਸੀਂ ਇਹ ਪੈਸੇ ਹੀ ਨਹੀਂ ਦਊ ਸਾਡੀ ਕੰਪਨੀ, ਜਦੋਂ ਮੁਸੀਬਤ ਦੇ ਟਾਈਮ ਨਹੀਂ ਖੜੂਗੀ, ਫਿਰ ਅਸੀਂ ਇਹੋ ਜਿਹੀ ਕੰਪਨੀ ਤੋਂ ਕੀ ਲੈਣਾ? ਜਿੰਨਾ ਟਾਈਮ ਇਹ ਨਹੀਂ ਮੰਨਦੇ, ਕੋਈ ਗੱਲ ਨਹੀਂ ਕਰਦੇ, ਉਹਨਾਂ ਟਾਈਮ ਇਹਨਾਂ ਨੂੰ ਅਸੀਂ ਤਾਂ ਪਹਿਲਾਂ ਵੀ 72 ਘੰਟੇ ਵਾਲਾ ਲੈਟਰ ਦਿੱਤਾ ਸੀ ਵੀ ਕੋਈ ਬਹਿ ਕੇ ਗੱਲ ਕਰ ਲੈਣਗੇ, ਪਰ ਇਹਨਾਂ ਦੀ ਮਨਸਾ ਨਹੀਂ ਹੈਗੀ ਚਲਾਉਣ ਦੀ। ਇਹਨਾਂ ਨੇ ਗੱਲਬਾਤ ਕਰਨ ਦੀ ਥਾਂ 'ਤੇ ਇਹਨਾਂ ਨੇ ਆਪਣੀ ਕਲੀਨਿਕ ਸ਼ੁਰੂ ਕਰਤੀ ਕਰਾਉਣੀ, ਵੀ ਅਸੀਂ ਨੇ ਤਾਂ ਬੰਦੇ ਕਰਨਾ, ਵਰਕਰ ਤਾਂ ਹੁਣ ਵੀ ਆਏ ਹੋਏ ਨੇ, ਇਹ ਗੱਲਬਾਤ ਕਰਨ, ਕੋਈ ਸੈਟਲਮੈਂਟ ਕਰਨ ਬਹਿ ਕੇ ਯੂਨੀਅਨ ਨਾਲ, ਵਰਕਰ ਡਿਊਟੀ ਜਾਣ ਨੂੰ ਤਿਆਰ ਹੈ। ਵਰਕਰ ਕਦੇ ਵੀ ਬਿਲਕੁਲ, ਵਰਕਰਾਂ ਦਾ ਇਹੀ ਕਹਿਣਾ ਕਿ ਮੈਨੇਜਮੈਂਟ ਸਾਡੇ ਨਾਲ ਕੋਈ ਕਿਸੇ ਟੇਬਲ 'ਤੇ ਬੈਠ ਕੇ ਕੋਈ ਗੱਲਬਾਤ ਕਰੇ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਪਰ ਮੈਨੇਜਮੈਂਟ ਕਿਸੇ ਵੀ ਸਮਝੌਤੇ 'ਤੇ ਇਹਨਾਂ ਵਰਕਰਾਂ ਨਾਲ ਕਰਨ ਨੂੰ ਤਿਆਰ ਨਹੀਂ। ਪ੍ਰਧਾਨ ਸਾਹਿਬ, ਸਭ ਤੋਂ ਵੱਡੀ ਗੱਲ ਆ ਜਿਹੜੀ, ਤੁਸੀਂ ਪ੍ਰਧਾਨ ਹੋ, 1400-1500 ਵਰਕਰ ਦੇ ਚੁਣੇ ਗਏ ਹੋ, ਇਲੈਕਸ਼ਨ ਹੋਈ ਆ, ਬੋਡੀ ਬਣੀ ਆ ਤੁਹਾਡੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਐਡਾ ਲੰਬਾ ਸੰਘਰਸ਼ ਜਿਹੜਾ 14 ਮਹੀਨੇ ਤੁਹਾਡਾ, 9 ਬੰਦੇ ਤੁਹਾਡਾ ਚੱਲਦਾ ਆ ਰਿਹਾ? ਸਰ ਸੰਘਰਸ਼ ਅਸੀਂ ਨਹੀਂ ਨਾ ਲੰਬਾ ਲੈ ਕੇ ਗਏ, ਇਹ ਤਾਂ ਮੈਨੇਜਮੈਂਟ ਦੇ ਪੱਖੋਂ ਗਏ। ਅਸੀਂ ਤਾਂ ਕਦੇ ਮੀਟਿੰਗ 'ਚੋਂ ਨਹੀਂ ਭੱਜੇ, ਬਹਿ ਕੇ ਗੱਲ ਕਰਨ ਨੂੰ ਤਿਆਰ ਸੀ, ਸਾਡਾ ਵਰਕਰ ਵੀ ਕੰਮ ਕਰ ਰਿਹਾ ਸੀ। ਜਦ ਕਿਸੇ ਪਾਸੇ ਕੋਈ ਗੱਲ ਕਿਨਾਰੇ ਨਹੀਂ ਲਾ ਰਹੇ, ਐਗਰੀਮੈਂਟ ਦੀ ਕਿੱਡੀ ਹੀ ਗੱਲ ਆ ਜੇ ਬਹਿ ਕੇ ਕਰਨਾ ਹੋਵੇ, ਚੱਲਦੀਆਂ ਸਹੂਲਤਾਂ 'ਚ ਵਾਧਾ, ਹੋਰ ਐਗਰੀਮੈਂਟ ਦਾ ਮਤਲਬ ਕੀ ਹੁੰਦਾ? ਘੱਟ ਕੇ ਤਾਂ ਕਦੇ ਹੋਇਆ ਨਹੀਂ, ਇਸ ਲਈ ਐਗਰੀਮੈਂਟ 20 ਹੋਏ ਪਏ ਨੇ ਇਹਨਾਂ ਦੇ ਕੋਲ, ਨੇ ਵੱਧ ਕੇ ਹੋਇਆ ਜਦ ਵੀ ਹੋਇਆ। 100 ਕਰੋੜ ਮੋਦੀ ਨੂੰ ਤਾਂ ਦੇਤਾ, ਵਰਕਰ ਨੂੰ ਕੁਛ ਨਹੀਂ ਦੇਣਾ। ਬਿਮਾਰਾਂ 'ਚ ਬਿਮਾਰ ਬੰਦੇ ਨੇ, ਇੱਕ ਬੰਦੇ ਦੀ ਸਾਡੀ ਲੱਤ ਕੱਟ ਗਈ, ਉਹਦੇ ਵਨ ਟਾਈਮ ਪੈਸੇ ਪਾ ਕੇ ਮੁੜ ਕੇ ਪੈਸੇ ਨਹੀਂ ਪਾਏ। 3 ਬੰਦਿਆਂ ਨੂੰ ਪੈਰਾਲਾਈਜ਼ ਦਾ ਅਟੈਕ ਆਇਆ, ਉਹਨਾਂ ਨੂੰ ਵੀ ਇੱਕ ਵਾਰ ਵਨ ਟਾਈਮ ਪੈਸੇ ਪਾਏ। ਜੇ ਬੰਦੇ ਨੂੰ ਬਿਮਾਰੀ ਹੋਊਗੀ, ਕੁਦਰਤੀ ਆਫਤ ਆ, ਡਾਕਟਰ ਨੇ ਉਹਨੂੰ ਲਿਖਤਾ ਵੀ ਅਨਫਿੱਟ ਆ ਇਹ, ਕਿ ਉਹਨੂੰ ਇੱਕ ਵਾਰੀ ਦੁਬਾਰੇ ਦਵਾਈ ਦੀ ਲੋੜ ਪਊਗੀ, ਮੈਨੂੰ ਇੱਕ ਵਾਰੀ ਦਵਾਈ ਦਵਾਈ ਦੁਬਾਰੇ ਦਵਾਈ ਦੀ ਲੋੜ ਨਹੀਂ। ਖੁਦ ਕਿਹੜਾ ਕਦੇ ਬੰਦਾ ਬਿਮਾਰ ਨਹੀਂ ਹੋਇਆ ਜਿਹੜਾ ਕਿ ਵਰਕਰ ਦਾ ਪੈਸਾ ਰੋਕ ਰਿਹਾ, ਇੱਕ ਬਿਮਾਰ ਦਾ ਪੈਸਾ ਰੋਕ ਰਿਹਾ? ਜੇ ਉਹਦਾ ਨਹੀਂ ਕੋਈ ਘਰ 'ਚ ਕਦੇ ਬਿਮਾਰ ਹੋਇਆ ਕੋਈ, ਖਾਂ ਖਾਦੀ ਹਰਾਸਮੈਂਟ ਕੀਤੀ ਇਹਨਾਂ ਨੇ ਵਰਕਰ ਨੂੰ। ਵਰਕਰ ਦੇ ਇਹਨਾਂ ਨੇ ਚੱਲਦੇ ਜੋ ਚੱਲਦੇ ਪਿਛਲੇ ਐਗਰੀਮੈਂਟ ਸੈਟਲ ਹੋਏ ਪਏ ਤੇ ਵੀ ਹਾਂ ਅਸੀਂ ਵਰਕਰ ਨੂੰ ਗਿਫਟ ਦੇਵਾਂਗੇ, ਅਸੀਂ ਦਿਵਾਲੀ ਦਾ ਗਿਫਟ ਦੇਵਾਂਗੇ, ਸਾਡਾ ਬਾਉਂਸ ਤਾਂ ਚੱਲਦਾ, ਹਰ ਇੱਕ ਨੂੰ ਮਿਲਦਾ। ਖੁਦ ਨੇ ਇਹਨਾਂ ਨੇ ਲਏ ਨੇ 70-70 ਲੱਖ ਲਿਆ ਇਹਨਾਂ ਨੇ ਬਾਉਂਸ ਦਾ, ਉਸ ਨੂੰ ਸਾਈਡ ਰੇਟ ਨੂੰ। ਇੱਕ ਪਾਸੇ ਤਾਂ ਮੈਂ ਤਨਖਾਹ ਦਾਨ ਕਰਦਾ, ਦੂਏ ਪਾਸੇ ਮੈਂ ਬਾਉਂਸ ਲੈਂਦਾ ਪਰਮਾਉਂਸ ਬਾਉਂਸ। ਵਰਕਰ ਦਾ ਬੰਦ ਕੀਤਾ, ਵਰਕਰ ਦਾ ਬੰਦ ਕੀਤਾ, ਉਲਟੀ ਤਨਖਾਹ ਵੀ ਕੱਟ ਲਈ। ਜਦ ਵਰਕਰ ਦੀ ਤਨਖਾਹ ਹੀ ਕੱਟ ਲਈ, ਵਰਕਰ ਕਿਹਦੇ ਕੋਲ ਜਾਊਗਾ? ਯੂਨੀਅਨ ਕੋਲ ਜਾਊਗਾ।
ਯੂਨੀਅਨ ਨੇ ਤਾਂ ਫਿਰ ਵੀ ਟਾਈਮ ਮੰਗਿਆ, 10 ਦਿਨ ਦਾ ਟਾਈਮ ਮੰਗਿਆ, 8-10 ਦਿਨ ਦਾ ਟਾਈਮ ਦਿਓ ਭਾਈ, ਅਸੀਂ ਗੱਲ ਕਰਦੇ ਹਾਂ। ਕੋਈ ਗੱਲ ਨਹੀਂ ਕੀਤੀ, 72 ਘੰਟੇ ਦਾ ਲੈਟਰ ਦਿੱਤਾ ਗੱਲ ਕਰਨ ਵਾਸਤੇ ਦਿੱਤਾ। ਪ੍ਰਧਾਨ ਸਾਹਿਬ, ਤੁਸੀਂ ਕੋਈ ਉੱਚ ਅਧਿਕਾਰੀਆਂ ਦੇ ਨਾਲ, ਕੋਈ ਪ੍ਰਸ਼ਾਸਨ ਦੇ ਨਾਲ ਇਸ ਗੱਲ ਨੂੰ ਲੈ ਕੇ ਕਿਉਂ, ਤੁਹਾਡੀ ਕੋਈ ਸੁਣਵਾਈ ਕਿਤੇ ਹੋਈ ਆ? ਇਹ ਕੋਈ ਮੈਨੇਜਮੈਂਟ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ, ਕੋਈ DC ਦੇ ਧਿਆਨ 'ਚ, ਕੋਈ ਕਿਸੇ ਮੰਤਰੀ ਦੇ ਧਿਆਨ 'ਚ ਕੋਈ ਲਿਆਂਦਾ ਤੁਸੀਂ ਮਾਮਲਾ? ਅਸੀਂ ਗਿਆ ਸਰ ਉਹਨਾਂ ਕੋਲ ਗਿਆ, ਉਹ ਤਾਂ ਹੁਣ ਜ਼ਿਲ੍ਹੇ ਦੇ ਤਹਿਸੀਲਾਂ ਦੇ ਮਾਲਕ ਨੂੰ ਕਹਿੰਦੇ ਬਹਿ ਕੇ ਨਿਬੇੜੋ ਭਾਈ ਆਪਣੇ ਮੈਟਰ ਨੂੰ, ਤੁਸੀਂ ਲੇਬਰ ਕੋਰਟ ਦੀਆਂ ਜੱਜ ਸਾਹਿਬ ਨੇ ਆਰਡਰ ਕੀਤੇ ਨੇ ਭਾਈ ਬਹਿ ਕੇ ਨਿਬੇੜ ਲਓ ਉਹਨੂੰ, ਬਹਿ ਕੇ ਨਿਬੇੜ ਲਓ। ਆ ਜਾਂਦੇ ਨੇ ਉੱਥੇ, ਕਹੇ ਆਉਂਦੇ ਨੇ ਕਮੈਂਟਮੈਂਟ ਕਰ ਲੈਂਦੇ ਨੇ ਵੀ ਹਾਂ ਬਹਿ ਕੇ ਗੱਲ ਕਰਾਂਗੇ, ਉੱਥੇ ਫਿਰ ਨਹੀਂ ਕੋਈ ਗੱਲ ਬਣਦੀ। ਆਹ ਦੇ ਦਿਓ, ਆਹ ਦੇ ਦਿਓ, ਐਗਰੀਮੈਂਟ 'ਚ ਦਿੱਤਾ ਜਾਂਦਾ ਹੁੰਦਾ ਜਾਂ ਕੁਝ ਵਰਕਰ ਨੂੰ ਦਿੱਤਾ, ਵਰਕਰ ਤੋਂ ਲਈ ਜਾਂਦਾ ਹੁੰਦਾ? ਕਿ ਜਿਸ ਤਰ੍ਹਾਂ ਦੇਸ਼ ਦੇ ਵਿੱਚ ਲੋਕਡਾਊਨ ਚੱਲ ਰਿਹਾ, 31 ਜੂਨ ਤੱਕ ਲੋਕਡਾਊਨ ਆ ਜਿਹੜਾ ਪ੍ਰਸ਼ਾਸਨ ਵੱਲੋਂ ਲਾਗੂ ਕਰ ਦਿੱਤਾ ਗਿਆ, ਉਸ ਨੂੰ ਲੈ ਕੇ ਤੁਸੀਂ ਢਿੱਲ ਗੁਜ਼ਾਰ ਰਹੇ ਹੋ। ਜੇਕਰ ਲੋਕਡਾਊਨ ਨਾ ਹੁੰਦਾ ਤਾਂ ਤੁਸੀਂ ਸੜਕਾਂ ਦੇ ਉੱਤਰ ਲਈ ਫਿਰ ਤਾਂ ਤਿਆਰ ਤੇ ਸੀ ਲੋਕਡਾਊਨ 'ਚ, ਤਾਂ ਐਂ ਕਹਿੰਦੇ ਵੀ ਪ੍ਰਸ਼ਾਸਨ ਨੂੰ ਕੋਈ ਪ੍ਰੋਬਲਮ ਨਾ ਆਵੇ, ਸਾਡਾ ਭਾਈਚਾਰਾ ਉਹ ਪ੍ਰਸ਼ਾਸਨ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰੇ ਸ਼ਾਂਤੀ ਮਾਹੌਲ ਨਾਲ ਚੱਲ ਰਹੇ ਹਾਂ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੀ ਹੁੰਦਾ ਹੁੰਦਾ, ਮਜ਼ਦੂਰ ਕੋਲ ਕੀ ਹੁੰਦਾ, ਹੜਤਾਲਾਂ ਹੁੰਦੀਆਂ ਨੇ, ਰੋਡ ਰੋਕੋ ਜਾਂ ਗੇਟ ਰੋਕੋ ਜਾਂ ਕੁਛ ਕਰੋ। ਅਸੀਂ ਫਿਰ ਵੀ ਕਿਹਾ ਵੀ ਸਾਡੀ ਮੈਨੇਜਮੈਂਟ ਹੈ, ਸਾਡਾ ਪ੍ਰਸ਼ਾਸਨ ਹੈ, ਸਾਡਾ ਭਾਈਚਾਰਾ, ਕਿਸੇ ਦਾ ਅਸੀਂ ਪ੍ਰਸ਼ਾਸਨ ਭੰਗ ਨਹੀਂ ਕਰਦੇ, ਹਰ ਇੱਕ ਦੀ ਜ਼ਿੰਮੇਵਾਰੀ ਹੈ। ਕਿਸੇ ਦੀ ਸਾਡਾ ਮੈਟਰ ਹੈ ਨਾ, ਸਾਡਾ ਰੌਲਾ ਪੈ ਗਿਆ, ਹੋਰ ਸੜਕ ਜਾਂਦਿਆਂ ਨੂੰ ਕੀ ਮਤਲਬ ਹੈ ਵੀ ਅਸੀਂ ਕਿਸੇ ਨੂੰ ਹੈਰਾਨ ਕਰੀਏ? ਨਹੀਂ, ਅਸੀਂ ਕਿਸੇ ਨੂੰ ਹੈਰਾਨ ਕਰਨਾ ਚਾਹੁੰਦੇ ਨਾ, ਅਸੀਂ ਸਾਡੇ ਵਰਕਰ ਨੂੰ ਇੱਥੇ ਹੈਰਾਨ ਕਰਨਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ ਗੱਲ ਹੋਊਗੀ ਸਿਰਫ 9 ਬੰਦਿਆਂ ਨਾਲ, ਹੋਊਗੀ ਪਰ 1500 ਵਰਕਰ ਦੇ ਹਿੱਤ ਵਾਸਤੇ। 1450 ਬੰਦਾ ਸਾਡੇ ਕੋਲ ਪਰਮਾਨੈਂਟ ਹੈ, 160 ਬੰਦੇ ਟੈਂਪਰੇਰੀ ਨੇ। ਜੇ ਆਪਾਂ ਅਫਸਰ ਕੈਟਾਗਰੀ ਨੂੰ ਵਿੱਚ ਲਾ ਕੇ ਲਾਈਏ ਤਾਂ 2000 ਦੇ ਕਰੀਬ ਵਰਕਰ ਹੈਗਾ ਸਾਡੇ ਕੋਲ, ਪਰ ਅੱਜ ਸਾਡਾ ਵਰਕਰ ਕੁਛ ਵੀ ਨਹੀਂ ਕਹਿ ਰਿਹਾ ਵੀ ਬਹਿ ਕੇ ਗੱਲ ਕਰੇ ਸਾਡੀ ਮੈਨੇਜਮੈਂਟ ਸਾਡੇ ਨਾਲ। ਅਸੀਂ ਕਰਨ ਨੂੰ ਤਿਆਰ ਹਾਂ, ਕੋਈ ਪ੍ਰੋਬਲਮ ਨਹੀਂ, ਸਾਡੀ ਮੀਟਿੰਗ ਕਦੇ ਨਹੀਂ ਟੁੱਟੀ, ਪਰ ਮੀਟਿੰਗ 'ਚ ਗੱਲ ਪੱਲੇ ਵੀ ਕਿਸੇ ਦੇ ਕੁਛ ਨਹੀਂ ਪਈ। ਅੱਜ ਤੱਕ ਸਾਨੂੰ ਸੈਟਰੇਟ ਨੇ ਸਭ ਤੋਂ ਹਫ਼ਤਾ ਲਿਆ ਵੀ 1 ਹਫ਼ਤੇ ਤੱਕ ਮੈਂ ਗੱਲ ਕਰੂੰਗਾ ਭਾਈ, ਮੈਂ ਅਪਰੂਵਲ ਲੈਣਾ ਉੱਤੋਂ, ਪਰ ਹਫ਼ਤੇ ਬਾਅਦ ਜਾ ਗਏ ਸਾਨੂੰ ਤਾਂ ਉੱਥੇ ਕਰੋਨਾ ਦੀ ਉਹ ਕਹਾਣੀ ਬਣਾ ਪਾਈਗੇ, 2 ਗਿਲ ਚਾਹ ਪੀ ਲਈ, 2-3 ਘੰਟੇ ਬੈਠੇ ਰਹੇ, ਸਾਡੀ ਕਰੋਨਾ ਦੀ ਕਲਾਸ ਲਾ ਕੇ ਤੋਰਤਾ। ਗੱਲ ਅਸੀਂ ਐਗਰੀਮੈਂਟ ਦੀ ਕਰਨ ਗਿਆ, ਕਲਾਸ ਉਹਦੇ ਸਾਡੀ ਕਰੋਨਾ ਦੀ ਲੱਗੀ ਹੈ, ਵਰਕਰ ਪੁੱਛੂਗਾ ਵੀ ਥੱਲੇ ਆ ਕੇ ਕੀ ਗੱਲ ਕਰੀ ਹੈ ਭਾਈ, ਕੀ ਦੱਸੀਏ ਵਰਕਰ ਨੂੰ ਵੀ ਸਾਡੀ ਕਰੋਨਾ ਦੀ ਕਲਾਸ ਲਾ ਕੇ ਤੋਰੀ ਹੈ? ਬਿਲਕੁਲ, ਇਹ ਸਨ ਪ੍ਰਧਾਨ ਜੋ ਕਿ ਇਸ ਪਲਾਂਟ ਦੇ ਜੋ ਜਿੱਥੇ ਕਿ ਵਰਕਰ ਆ ਕਾਫੀ 1400-1500 ਵਰਕਰ ਜਿਹੜਾ ਕੰਮ ਕਰਦਾ ਉਹਨਾਂ ਦੇ ਪ੍ਰਧਾਨ ਤੇ, ਪਰ ਇਹਨਾਂ ਦਾ ਇਹ ਵੀ ਕਹਿਣਾ ਕਿ ਨਰਿੰਦਰ ਮੋਦੀ ਨੂੰ ਇਸ ਪਲਾਂਟ ਵੱਲੋਂ ਕਰੋੜਾਂ ਰੁਪਈਆ ਜ਼ਰੂਰ ਦਿੱਤਾ ਗਿਆ ਪਰ ਵਰਕਰਾਂ ਦੀ ਕੋਈ ਵੀ ਸਾਰ ਨਹੀਂ ਲਏਗੀ, ਪ੍ਰਸ਼ਾਸਨ ਨਾਲ ਸਮੇਂ-ਸਮੇਂ ਤੇ ਮੀਟਿੰਗਾਂ ਜ਼ਰੂਰ ਹੋਈਆਂ ਨੇ ਪਰ ਅਸੀਂ ਹਰ ਹੱਲ ਕਰਨ ਦੇ ਲਈ ਤਿਆਰ ਹਾਂ, ਪਰ ਮੈਨੇਜਮੈਂਟ ਹਰ ਗੱਲ ਤੋਂ ਕਤਰਾਉਂਦੀ ਹੈ ਜਿਹੜੀ ਨਜ਼ਰ ਆ ਰਹੀ ਹੈ। ਕਰੋਨਾ ਮਹਾਂਮਾਰੀ ਨੂੰ ਮੂਹਰੇ ਰੱਖਿਆ ਜਾਂਦਾ, ਜਿੱਥੋਂ ਕਿ ਕਰੋਨਾ ਮਹਾਂਮਾਰੀ 'ਚ ਇਸ ਪਲਾਂਟ ਵੱਲੋਂ ਵਰਕਰਾਂ ਤੋਂ ਵੱਡਾ ਲਾਭ ਲਿਆ ਗਿਆ ਕੰਮ ਕਰਾਉਣ ਦੇ ਦੌਰਾਨ, ਜਿੱਥੋਂ ਕਿ 4 ਬੰਦਿਆਂ ਦਾ ਕੰਮ ਸੀ ਜਿਹੜਾ 2 ਬੰਦਿਆਂ ਤੋਂ ਕੰਮ ਅੰਦਰ ਲਿਆ ਗਿਆ, ਪਰ ਹੁਣ ਵੇਖਣਾ ਇਹ ਹੋਵੇਗਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਜ਼ਿਲ੍ਹੇ ਦੇ ਵਿੱਚ ਲੱਖਾਂ ਪਰਿਵਾਰ ਆ ਜਿਹੜਾ ਬੇਘਰ ਹੁਣ ਦੇ ਕਿਨਾਰੇ ਆ, ਪਰ ਜੇਕਰ ਇਸ ਸਥਿਤੀ ਨੂੰ ਕਾਬੂ ਨਾ ਕੀਤਾ ਗਿਆ ਤਾਂ ਪ੍ਰਸ਼ਾਸਨ ਨੂੰ ਬੜਾ ਇਸ ਦਾ ਨਤੀਜਾ ਮਾੜਾ ਭੁਗਤਣਾ ਪੈ ਸਕਦਾ ਹੈ। ਡੇਲੀ ਪੋਸਟ ਪੰਜਾਬੀ ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।